ਲਿਆ ਬੜੀ ਲੈ ਲੈ ਆ ਜਾ ਚੱਲ ਮੁੰਡੇ ਲਾ ਤੁਸੀਂ ਕਰ ਰਹੇ ਹੋ ਮੇਰੇ ਨਾਲ ਜ਼ਿਆਦਤੀ ਤੇ ਮੈਂ ਮੇਰੀ ਭਾਈ ਉੱਥੇ ਸ਼ਾਦੀ ਸੀ ਕੀ ਸੀ ਮੇਰਾ ਉੱਥੇ ਵਿਆਹ ਸੀ ਅੱਜ ਜਿਹਦੇ ਨਾਲ ਤੇਰਾ ਵਿਆਹ ਸੀ ਉਹ ਪਠਾਨ ਦੌੜ ਗਿਆ ਬੇਟਾ ਦੇਖ ਤੂੰ ਸਾਡਾ ਬਚਪਨ ਦਾ ਦੋਸਤ ਹੈ ਤੂੰ ਬਚਪਨ ਤੋਂ ਲੈ ਕੇ ਅੱਜ ਤੱਕ ਸਾਨੂੰ ਕਦੀ ਨਾ ਨਹੀਂ ਕੀਤਾ ਇਹ ਦੱਸ ਓਏ ਓਏ ਤੇ ਤੂੰ ਅੱਜ ਵੀ ਨਾ ਨਹੀਂ ਕਰਦੀ ਯਾਰ ਮੇਰੀ ਉੱਥੇ ਸ਼ਾਦੀ ਸੀ ਉਹ ਸ਼ਾਦੀ ਕੁੜੀ ਦੀ ਲੱਤ ਟੁੱਟੀ ਸੀ ਮੈਨੂੰ ਉਹ ਬਾਰੇ ਉਹ ਸਾਦੀ ਛੱਡ ਦੇ ਕੁੜੀ ਦੀ ਲੱਤ ਕਿਧਰੇ ਮੰਗਦੇ ਫਿਰੋ ਕੋ ਦਿਨ ਨਾਲ ਨਹੀਂ ਕਰਦੇ ਯਾਰ ਮੇਰਾ ਵਿਆਹ ਸਾਰੀ ਸੁਹਾਗ ਲਾ ਦਿੱਤੀ ਐ ਹੋ ਜਾਣੀ ਹੈ ਨਹੀਂ ਤੁਸੀਂ ਤੇਰੀ ਗੱਲ ਸੁਣ ਜਿਸ ਕੁੜੀ ਨਾਲ ਤੇਰਾ ਵਿਆਹ ਕਰਾ ਲਗਾ ਸੋਹਣਿਆ ਇਤੀ ਖੂਬਸੂਰਤ ਕੁੜੀ ਹੈ ਕਿ ਆ ਹਾ ਹਾ ਲੈ ਅੱਗੇ ਤੇ ਜਿਹਦੇ ਲਾਮਾ ਦਿੱਤਾ ਇਹ ਹੀ ਅਸੀਂ ਚਾਹੁੰਦੇ ਸੀ ਤੂੰ ਪੱਕਾ ਹੋ ਐਡੀ ਐਡੀ ਤੇ ਉਹਦੀ ਅੱਖ ਉਹ ਕਿਤੇ ਮੱਝ ਤੇ ਨਹੀਂ ਏ ਉਹਦਾ ਘਮਾ ਕੇ ਪੁੱਛਿਆ ਪਤਾ ਨਹੀਂ ਮਾਸ਼ਾਅੱਲਾ ਅੱਲਾ ਮੈਨੂੰ ਮਾਫ ਕਰੇ ਐਡਾ ਤਾਂ ਲੱਕ ਉਹਦਾ ਐ ਮੁੰਡੇ ਲੱਕ ਐਡਾ ਬਾਕੀ ਚਰਬੀ ਉਹ ਤੂੰ ਐ ਕਰਕੇ ਲਾ ਕੇ ਸੁੱਟਦੀ ਉਹ ਤੂੰ ਆਖਰੀ ਗੱਲ ਪਹਿਲੇ ਕਰੋ ਮਿਸਟਰ ਬੀਨ ਦੇ ਸਾਲਿਆ ਤੂੰ ਗੱਲ ਸਮਝ ਨਹੀਂ ਰਿਹਾ ਤੇਰੀ ਇੱਥੇ ਸ਼ਾਦੀ ਹੋ ਰਹੀ ਐ ਘਰ ਵੇਖ ਰਹੇ ਆਹੋ ਸਾਰੇ ਪੁੱਤਰ ਸਾਰਾ ਰੰਗ ਕਰਨਾ ਅੱਛਾ ਇਹ ਮਿਸਲਾ ਤੂੰ ਮਾਲਕ ਹੈ ਇਸ ਘਰ ਦਾ ਤੂੰ ਮਾਲਕ ਹੈ ਸਭ ਤੋਂ ਛੋਟੀ ਧੀ ਨਾਲ ਤੇਰਾ ਵਿਆਹ ਹੋ ਰਿਹਾ ਹੈ ਉੱਥੇ ਜਵਾਬ ਦੇ ਦੀ ਹਾਂ ਜੀ ਉਸਤਾਦ ਜੀ ਇੱਥੇ ਪਾਗਲ ਹੋਏ ਹੋ ਐਡੀ ਸੋਹਣੀ ਕੁੜੀ ਜ਼ਿੰਦਗੀ 'ਚ ਕਦੀ ਨਹੀਂ ਵੇਖੀ ਹੋਣੀ ਤੂੰ ਇਹ ਮੁੰਡਾ ਸਾਰੀ ਜ਼ਿੰਦਗੀ ਮੇਰੇ ਕੰਮ ਆਇਆ ਕਿਆ ਮੈਂ ਤਾਰਾ ਦਰਦ ਸਮਝੂ ਹੂੰ ਬਾਇਓ ਪਰ ਇਸ ਕਾਮ ਮੇ ਜਾਨ ਕੋ ਗਣੋ ਖਤਰਾ ਵੀ ਹੋਵੇ ਹੈ ਪਜਾਮੀ ਅੱਛਾ ਅਸੀਂ ਉਹਨਾਂ ਨੂੰ ਇਹ ਕਿਹਾ ਕਿ ਤੂੰ ਪਿੰਡ ਖੋਤੀਆਂ ਮਾਰ ਗਿਆ ਨੇ ਪੁੱਤਰ ਇੱਥੇ ਆਪ ਨਾਲ ਖੋਤੀ ਬਣ ਗਈ ਹੈ ਇਹ ਤਾਂ ਨਹੀਂ ਨਾ ਦੱਸਿਆ ਕਿਸ ਤਰ੍ਹਾਂ ਆ ਗਈਆਂ ਕਿਉਂਕਿ ਮੇਰਾ ਕਸੂਰ ਹੀ ਨਹੀਂ ਮੈਂ ਖੋਤੀ ਨੂੰ ਮੈਂ ਅੱਗੇ ਹੋ ਜਾ ਪਿੱਛੇ ਹੋ ਗਈ ਮੇਰਾ ਸਿੱਧਾ ਫੇਰ ਸਾਡੇ ਇੱਥੋਂ ਉਧਰ ਖੜਾ ਅਚਾਨਕ ਹੁਸਨ ਨੂੰ ਨਹੀਂ ਵੇਖਣਾ ਫੇਰ ਤਾਂ ਕੀ ਤੇਰੀ ਸਲਵਾਰ ਡੇਗ ਪਈ ਮੇਰਾ ਕਹਿੰਦਾ ਮਤਲਬ ਛੋਟੀ ਆ ਜਾ ਕਾਰੀਗਰ ਆ ਗਿਆ ਛੋਟੀ ਏ ਨਿਕਲੋ ਇੱਥੋਂ ਖੋਤੀ ਦੇ ਬਾਹਰ ਆ ਤੂੰ ਮਰ ਸਾਈ ਸਾਲਿਆ ਮੈਨੂੰ ਲੱਕੀ ਰਾਣੀ ਦਾ ਕੰਬੂ ਦੇਣ ਲੱਗੇ ਹੋ ਓਏ ਪਹਿਲੇ ਪਹਿਲੇ ਚੰਗ ਲੰਗੜੀ ਬਾਰੇ ਜਮਾ ਇੱਕ ਲੱਤ ਨਾ ਸਾਰ ਲਾ ਓਏ ਮੇਰੀ ਗੱਲ ਸੁਣੇ ਓਏ ਓਏ ਪਹਿਲੇ ਚੈੱਕ ਕਰ ਲੈ ਐਵੇਂ ਨਾ ਤੜਕਾ ਲਾਈ ਜਾਂਦੀ ਸਾਜੀ ਹੁਣ ਨਹੀਂ ਮੈਨੂੰ ਇਹ ਦੱਸ ਦਿਓ ਕਿਹੜੀ ਸ਼ੈ ਇਹਦੀ ਛੋਟੀ ਹੈ ਅਜੇ ਇਹ ਛੋਟੀ ਆ ਕਿ ਖੋਤੀ ਆ ਇਹ ਕਿਹੜੀ ਖੋਤੀ ਆ ਸਾਜੀ ਛੋਟੀ ਓਪਨ ਹੋ ਗਈ ਹੁਣ ਵਾਪਸ ਨਹੀਂ ਹੋਣੀ ਹਾਂਜੀ ਯਾਰ ਤੇ ਯਾਰ ਸ਼ੋਭਾ ਤੁਸੀਂ ਮੇਰਾ ਖਿਆਲ ਰਲ ਕੇ ਨਾ ਮੈਨੂੰ ਗਾਇਬ ਕਰਨਾ ਚਾਹ ਰਹੇ ਹੋ ਉਸਤਾਦ ਜੀ ਭਾਈ ਨੂੰ ਮੈਂ ਲੈ ਕੇ ਜਾਵਾਂ ਸਾਡਾ ਐਡਾ ਪਿੰਡ ਨਹੀਂ ਹੈਗਾ ਉੱਥੇ ਲੈ ਜਾ ਵੇਖੀ ਪਿੰਡ ਆਬਾਦ ਕਿਵੇਂ ਹੁੰਦੇ ਸਿਰਫ ਵੇਖੋ ਉਸਤਾਦ ਜੀ ਵੇਖੋ ਤੇ ਕਿੰਨੀ ਪਿਆਰੀ ਲੱਗ ਰਹੀ ਹੈ ਇਹ ਦੇਖ ਕਿਹੜੀ ਚੀਜ਼ ਦਾ ਘਾਟਾ ਨਹੀਂ ਜੀ ਵਾਧਾ ਹੀ ਵਾਧਾ ਘਾਟਾ ਤੇ ਹੈ ਹੀ ਨਹੀਂ ਤੁਹਾਡੀ ਦਾ ਹੀ ਸੌਦਾ ਪਜਾਮੀ ਜ਼ਰਾ ਕਹਿ ਓਏ ਇਹਨੂੰ ਗੌਰ ਨਾਲ ਵੇਖ ਵੇਖ ਜ਼ਰਾ ਤੁਸੀਂ ਵੇਖ ਲਓ ਤੁਸੀਂ ਇੰਨੇ ਹੋ ਕੌਣ ਨਾ ਵੇਖ ਵੇਖ ਲਈ ਸਿਰਫ ਤੂੰ ਇਹਦੇ ਲਈ ਦੋ ਰੋਟੀਆਂ ਕਮਾਉਣੀਆਂ ਤੂੰ ਤੇ ਬੇਟਾ ਉੱਚੀ ਦਾ ਜਰੂਰ ਚੜ ਨਸੀਬਾ ਵਾਲਾ ਪਜਾਮੀ ਟੈਟ ਸਾਲੇ ਪਜਾਮੀ ਟੈਟ ਕਰਾਉਂਦੇ ਪਤਾ ਨਹੀਂ ਭੈਣ ਨੂੰ ਬਚਾਉਣਾ ਚਾਹ ਰਹੇ ਮਿੰਟ ਬਾਅਦ ਪਜਾਮੀ ਟੈਟ ਕਰ ਲਾ ਲਾੜਾ ਇੱਥੇ ਵੇਖਣਾ ਚਾਹ ਰਿਹਾ ਸਾਜੀ ਕਰਮ ਵੇਖੋ ਕੀ ਨੇ ਤੁਹਾਡੇ ਬੜੇ ਮੈਂ ਕਹਿੰਦਾ ਬੜੇ ਸੋਹਣਿਆ ਬੀਵੀ ਦੀ ਬੀਵੀ ਵਾਲਦਾ ਦੀ ਵਾਲਦਾ ਡੱਡੂ ਚਾਰਜਰ ਲੱਗਦਾ ਜਾਂ ਤੂੰ ਕਲਾਬਾ ਦੀ ਲਾ ਕੇ ਖੀਰਾ ਪੁੱਟ ਲੈਂਦੀ ਆ ਗੌਰ ਕਰੋ ਟੱਚ ਸਿਸਟਮ ਹੈ
ਇਹਨੇ ਤੇਰੇ ਘਰ ਜਾ ਕੇ ਰੌਣਕ ਲਾ ਦੇਣੀ ਹੈ। ਇਹ ਰੇਛਾ ਛੋਟੀ ਚੱਲ ਇਹਨੂੰ ਆਪਣਾ ਕੀ ਘੁੰਡ ਕੱਢਣ ਲੱਗੇ, ਹੋਰ ਕੀ ਇਹਨੂੰ ਤੰਬੂ ਲਿਆ ਕੇ ਦਿਓ, ਤੰਬੂ ਜਾਂ ਕੋਈ ਖਤਮ ਵਾਲੀ ਕਰੀ ਇਹਦੇ ਸਿਰ ਤੇ ਸੁੱਟੋ। ਉਹਦੇ ਤੰਬੂ ਮੇ ਬੰਬੂ ਲਗਾਏ ਉਹ ਬਾਅਦ ਚ ਘੁੰਡ ਲੰਮਾ ਖਾਵਣ ਤੇ ਪ੍ਰੈਸ਼ਰ ਪੈਂਦਾ, ਰੋਹ ਪੈਂਦਾ ਇਹਦਾ। ਘੁੰਡ ਲੰਮਾ ਮੈਂ ਪਹਿਲੇ ਦਿਨ ਹੀ ਥੱਲੇ ਆ ਕੇ ਮਰ ਜਾਣਾ ਜੀ। ਚੱਲ ਜਿੰਨੇ ਦਿਨ ਜਿੰਨਾ ਟਾਈਮ ਉਹਦਾ ਤੇ ਮਜ਼ਾ ਲੈ। ਚੱਲ ਸਰ ਚੱਲ, ਤੂੰ ਤਾਂ ਪਿੱਛੇ ਹੋ ਨਾ, ਤੇਰਾ ਕੀ ਮਸਲਾ, ਉਹ ਜਲਦੀ ਵੀ ਚੱਲ ਮਾਰਿਓ ਕਿੱਡੀ ਕਾਲੀ ਆ। ਅੱਜ ਹੀ ਤੇਰੀ ਸੁਹਾਗ ਰਾਤ ਏ, ਇਹਦੀ ਅਜੀ ਮੇਰੀ ਤੇ ਆਖਰੀ ਰਾਤ ਆ। ਸਾਜੀ ਆਲੇ ਮਲਬਾ ਤੇ ਵੇਖੋ, ਮੈਨੂੰ ਤੇ ਕਾਫੀ ਦਿਨ ਲੱਗ ਜਾਣੇ ਆ। ਦਿਲ ਛੁੱਟੀ ਨਿਕਲ, ਚੱਲ ਮੇਰਾ ਪੁੱਤਰ ਥੱਲੇ ਚੜ, ਚੱਲ ਘੁੰਡ ਚੁੱਕ। ਉਹ ਕਿੱਧਰ ਚੱਲਣਾ ਹੈ, ਘੁੰਡ ਨਹੀਂ ਚੁੱਕਣਾ। ਅੰਮੀ ਤੇਰੀ ਚਾਹ ਕਰਦੇ ਆ, ਪੂਰਾ ਭਾਈ ਬਣ ਗਿਆ ਜੀ, ਘੁੰਡ ਚੁੱਕ ਕੇ ਸੁੱਟ ਦੇ ਆ ਤੇ ਉਹ ਪਿਆ ਹੀ। ਪਿੱਛੋਂ ਨਾ ਚੱਕਵਾ ਪਈ, ਮਤਲਬ ਤੂੰ ਦਲੇਰ ਕਿਉਂ ਨੀ ਇੱਧਰ ਵੇ, ਓਏ ਕਿੱਥੋਂ ਟੱਕਰ ਗਿਆ ਮੈਨੂੰ ਜੂਜ ਬਜੂਜ। ਉਸਤਾਦ ਜੀ ਟਾਈਮ ਵੇਖੋ, ਉਹ ਟਾਈਮ ਵੇਖੋ, ਠਹਿਰ ਜਾ ਕਰਾਏ ਦੀ ਆ। ਉਸਤਾਦ ਜੀ ਪਤਾ ਕੀ, ਸਾਢੇ ਬਾਰਾਂ ਦਾ ਤੇਰੀ ਅੰਮੀ ਲੱਭ ਰਹੀ ਨੀ, ਕਿੱਥੇ ਗਿਆ ਨਿੱਕੂ ਜਿਹਾ। ਉਸਤਾਦ ਐ ਵੇ ਪੰਜਾਬ ਦਾ ਗੱਭਰੂ ਕਿਵੇਂ ਆਉਂਦਾ, ਐ ਵੇ ਸੋਹਣੇ ਤੂੰ ਹੈ, ਇਹ ਤੂੰ ਹੈ। ਸਭ ਤੋਂ ਪਹਿਲੇ ਇਹਦੇ ਕਰਕੇ ਬੂਹੇ ਨੇ ਖੁੱਡਾ ਮਾਰਿਆ, ਠਾ ਬੂਹਾ ਵਾਪਸ ਵੱਜਾ ਤੈਨੂੰ, ਠਾ ਜਾ ਫਿਰ ਮਾਰ, ਫਿਰ ਤੂੰ ਉੱਠਿਆ, ਤੂੰ ਫਿਰ ਖੁੱਡਾ ਮਾਰਿਆ, ਬੂਹਾ ਪਹਿਲੇ ਖੁੱਲ੍ਹਾ, ਮੂੰਹ ਭਰਨ ਡਿੱਗਿਆ ਤੂੰ, ਠਾ ਉੱਠਿਆ, ਕੱਪੜੇ ਕੱਪੜਿਆਂ ਦੀ ਤਾਰ ਵੱਜੀ ਤੇਰੇ, ਠਾ ਫਿਰ ਪਿੱਛੇ ਤਾਰ ਚੁੱਕੇ। ਕੱਪੜੇ ਕਿੰਨਾਂ ਦੇ ਟੰਗੇ ਹੋ ਬੰਦੇ ਕਿੱਥੇ। ਉਸਤਾਦ ਜੀ ਕਰਦੇ ਨੇ ਟੰਗੇ, ਉਹ ਟੰਗੇ ਨੇ ਹੈ, ਤੂੰ ਤਾਰ ਚੁੱਕੀ, ਇਹ ਇਹ ਲੱਗਿਆ ਤਾਰ ਛੱਡੀ ਤੈਨੂੰ ਪਿੱਛੋਂ ਵੱਜੀ ਸਿੱਧਾ ਮਾਂ ਦੇ ਕਦਮਾਂ 'ਚ, ਸਮਝ ਆ ਗਈ, ਯਾਨੀ ਕਿ ਬੀਵੀ ਦੇ ਕਦਮ ਪਹੁੰਚ ਗਿਆ ਨਾ। ਐਵੇਂ ਠੀਕ ਹੈ ਜੀ, ਐਵੇਂ ਪੰਜਾਬ ਦਾ ਗੱਭਰੂ ਠੀਕ ਹੈ ਭਾਈ। ਇੱਕ ਮਿੰਟ ਗੱਭਰੂ ਸਾਹਿਬ, ਹਾਂ ਗੱਭਰੂ ਸਾਹਿਬ, ਇਹ ਪੰਜਾਬ ਦੇ ਗੱਭਰੂ ਨੂੰ ਲਾਗਾ ਲੱਗਿਆ। ਚੱਲ ਪੁੱਤਰ ਇੰਜ ਜਾ ਕੇ ਅਗਲੇ ਨੂੰ ਪਤਾ ਲੱਗੇ ਕਿ ਇਹਦਾ ਮੁੰਡਾ ਕਰਦਾ। ਹਾਂ ਉਸਤਾਦ, ਪਹਿਲੇ ਠੁੱਡਾ ਦਰਵਾਜ਼ੇ ਨੂੰ, ਪਹਿਲੇ ਦਿਨ ਨਾ ਗਿੱਟਾ ਕਢਾਓ ਮੇਰਾ, ਠੁੱਡਾ ਹਲਕਾ ਕਰ, ਠੁੱਡਾ ਮਾਰੋ ਪਹਿਲੇ ਦਰਵਾਜ਼ੇ, ਕੋਈ ਤਾਂ ਤੇਰੇ ਕੋਲ ਕੁਛ ਨਿਕਲਣਾ ਨਹੀਂ, ਗਿੱਟਾ ਤੇ ਕਢਾ ਲੈ, ਠੁੱਡਾ ਮਾਰ ਦਰਵਾਜ਼ੇ ਨੂੰ ਸਿੱਧਾ। ਓਏ ਬੰਦੇ ਕਿਹੜੇ ਪਹਿਲੇ ਬੈਠੇ ਨੇ, ਓਏ ਅਸਗਰ ਦਾ ਮੁੰਡਾ ਕੀ ਕਰ ਰਿਹਾ, ਉਹ ਵਿਆਹ ਤੇ ਆਇਆ, ਵਿਆਹ ਤੇ ਆਇਆ, ਦਰਵਾਜ਼ੇ ਨੂੰ ਕੀ ਉਹ ਗਾਰ 'ਚ ਬੈਠੀ ਹੈ, ਦਰਵਾਜ਼ਾ ਮੈਨੂੰ ਖੁੱਲ੍ਹਾ ਨਹੀਂ ਮਿਲਿਆ, ਦਰਵਾਜ਼ਾ ਵੱਜਿਆ ਪਹਿਲੇ, ਇਹ ਮਾਰੇ ਠੁੱਡਾ ਸਿੱਧਾ, ਦਰਵਾਜ਼ੇ ਦੀ ਗੱਲ ਕਰ ਰਹੇ ਆ। ਚਲੋ ਜੀ ਚਲੋ ਸਾਜੀ, ਇਹ ਤਾਰ ਤੇ ਮੈਨੂੰ ਵੱਜ ਹੀ ਨੀ ਸਕਦੀ, ਤਾਰ ਤੇ ਉੱਚੀ ਬੜੀ ਆ ਯਾਰ, ਲਿਆ ਤਾਰ ਥੱਲੇ ਲਿਆ, ਚੱਲ ਪੰਜਾਬ ਦਾ ਗੱਭਰੂ, ਪੰਜਾਬ ਦਾ ਗੱਭਰੂ ਇੱਧਰ, ਉਸਤਾਦ ਪੰਜਾਬ ਦਾ ਗੱਭਰੂ ਕੀ ਹੈ ਲੱਗਦਾ, ਸੰਡੇ ਨੇ ਸ਼ਰਾਬ ਪੀ ਲਈ, ਉਹ ਲੱਗ ਮੈਂ ਤਾਰ ਛੱਡਣੀ ਹੈ, ਛੁੱਟ ਦੇ ਆ ਗਿਆ ਬਸ, ਲਓ ਜੀ ਸ਼ਾਬਾਸ਼, ਉਹਨਾਂ ਜਾਨੂ ਜਾਨੂ ਯ
याद करो वो पूर्णमासी की रात, याद करो वो पूर्णमासी की रात, उस रात जो मैंने तुम्हारे तुम्हारे हाथ में दिया था, उस रात जो मैंने तुम्हारे हाथ में दिया था वो मेरे पिछले ने मुझे दिया था। रंग डबोया हाली ना वेच पहले आप रच मैं व्याह फिर नहीं करना मैं कहनी पई हूं मेरे नाल व्याह कर ले बीबी लास्ट जा बीबी लास्ट तक पाया की पाया लास्ट की पाया लास्ट अच्छा पिंडो ना आया साडे लिए हूं बात मर जा मेरे नाल व्याह कर ले जे तू मेरे नाल व्याह नहीं ना करेगा।